नवी पुरानी तहजीब, ठीक है, नवी पुरानी तहजीब, यानी कि नवी पुरानी तहजीब का मतलब है नवी सभ्यता ते पुरानी, ठीक है, पुरानी तहजीब का मतलब है सभ्यता संस्कृति। नवी पुरानी तहजीब यानी कि इस कविता दे विच कवि ने नवी सभ्यता बारे ते पुरानी सभ्यता दे बारे, पुराने कल्चर दे बारे दस्या है कि जिहड़ा पुराना कल्चर सी, पुरानी सभ्यता सी, ओ कई गल्लां नालों चंगी सी। जिहड़ी पुराना कल्चर सी, पुरानी सभ्यता सी, ओ कई गुणा अज दे कल्चर नालों चंगी सी, क्योंकि उस सभ्यता दे लोक, पुरानी सभ्यता दे लोक, पुराने कल्चर दे लोक अपने वड्डियां दी रिस्पैक्ट करदे सी, उहनां दा आदर करदे सी, अते उहनां दा खाण पीन, पहरावा, बोल चाल, उहनां दे लोक गीत बहुत ही ज्यादा वधिया सन। ते जदों तों लोकां ने नवीं सभ्यता नूं, नवे विचारां नूं, पछमी कल्चर नूं अपना लिया है, तां उह सब कुछ ही भुलदे जा रहे हन। उहनां ने वड्डियां दा आदर करना ही छड्ड दित्ता है, ते उहनां ने अपने घर का बनिया हुआ चीजा, ठीक है, रोटी, दूध, दही, मक्खन ही भुल गया, जिस करके उन्होंने बहुत सारिया बीमारियां ने घेर लिया है। कि पहले जिहड़ी भारत की धरती सी, वह रिशिया मुनिया ते अवतारा की धरती, जिथे गुरु नानक देव जी ने जन्म लिया, गुरुआं ने जन्म लिया, ते इन्हां गुरुआं ने सिक्ख्या दिती कि सानू चंगे अते नेक काम करने चाहिए हन। जे कोई मुसीबत विच है तो उसकी मदद करो, हैल्प करो। पर नवी सभ्यता की सिखाती, सानू लड़ाना सिखाती है। पहली सभ्यता लोग पुराने कल्चर के भी जो लोग सी, जे कोई मुसीबत विच हुंदा सी तो उहदी बाह बनते सन, भाव कि उहदा साथ दिंदे सन। जिहड़ी अजकल की सभ्यता बाह बनती है, भाव कि एक दूजे नूं लड़ाती है, नफरत फैलाती है। अजकल की सभ्यता विच लोग जिहड़े की है, लोगों का मदद करना ही भुल गए। मदद की वह लोगों का जिहड़ा की है कदम कदम से जिहड़ा कि निरादर करते हैं, अमीर लोग, सरमाएदार लोग, गरीबों का, मजदूरों का हक मारते हैं अते अपने महल खड़े करते हैं। असीं कविता रीड करांगे, नाल नाल उहदे मीनिंग, जे बुक है तो बुक से लिख लैने है, नहीं तो रफ नोटबुक से मीनिंग लिखने। नवी पुरानी तहजीब, नवी मतलब नवे सभ्यता, पुरानी सभ्यता, तहजीब का मतलब सभ्यता। इस कविता दे कवि ने नवी अते पुरानी सभ्यता दे बारे कंपैरिजन कीता, दसिया है हथ वेला नहीं आउंदा, हथों जो गवाच गया। कवि की कह रहे हैं कि जेड़ा समा एक बार साडे हथों निकल गया, वह कदे वापिस नहीं आउंदा। वह जोबन नहीं मुड़दा जो पत्रा वाज गया। जोबा का मतलब है जवानी, जोबा का मतलब है जवानी। और जोबन नहीं मुड़दा, जोबन जिहड़े कि एक बार जो जवानी की उम्र चली जाती है तो वापिस नहीं आती। हुण असीं इस टाइम, ठीक है, जो साडी उम्र जिहड़ी कि हुण साडी उम्र है, असीं भज दौड़ सकते हैं, ठीक है, फटाफट दौड़ के काम कर सकते हैं। पर जो साडी उम्र 50+ हो जाएगी तो असीं वह काम ओनी फुर्तीली नाल, ओनी फुर्ती नाल नहीं कर सकांगे जिनी फुर्ती नाल असीं जवानी की उम्र काम कर सकते सी, ठीक है। भाव कि जो जवानी की उम्र एक बार चली जाती है और मुड़ के वापिस नहीं आती। जो पत्रा वाज गया मतलब जो एक बार चली जाए। पानी दरियावा दे एक बार जो बह गए, दरिया का पानी जो एक बार लंघ जाता है, चला जाता है, ठीक है। पानी दरिया दे एक बार बह गए, दरिया का पानी जो एक बार लंघ जाता है, वापिस मुड़ के नहीं आता। परतन ना पतना ते ए दाने कह गए, दाने का मीनिंग है थे सियाने, दाने मतलब सियाने लोग। परतन ना पतना दे, परतन ना पतना है बाकी दरिया का पानी जिहड़ा एक बार वह जाता है फिर दोबारा किनारे ते वापिस नहीं आता। ये गल कौन समझा के गए हैं? सियाने लोग, वड्डे लोग समझा के गए हैं
ਭਾਵ ਕਿ ਜਿਹੜਾ ਸਮਾਂ ਇੱਕ ਵਾਰ ਨਿਕਲ ਜਾਂਦਾ ਹੈ ਉਹ ਵਾਪਿਸ ਨਹੀਂ ਆਉਂਦਾ, ਜਿਹੜਾ ਜਵਾਨੀ ਇੱਕ ਵਾਰ ਚਲੀ ਜਾਏ ਉਹ ਵਾਪਿਸ ਨਹੀਂ ਆਉਂਦੀ, ਤੇ ਜਿਹੜਾ ਪਾਣੀ ਇੱਕ ਵਾਰ ਆਪਣੇ ਪਤਨ ਤੋਂ ਨਿਕਲ ਜਾਂਦਾ ਵਾਪਿਸ ਨਹੀਂ ਆਉਂਦਾ। ਇਹ ਦਾਣੇ ਮਤਲਬ ਸਿਆਣੇ ਕਹਿ ਗਏ ਹਨ। ਤਦਬੀਰ ਲਿਆਵੇ ਕਿਵੇਂ, ਤਕਦੀਰ ਜੋ ਲੈ ਗਈ। ਤਦਬੀਰ ਦਾ ਮੀਨਿੰਗ ਹੈ ਯਤਨ, ਕੋਸ਼ਿਸ਼, ਯਤਨ ਜਾਂ ਕੋਸ਼ਿਸ਼। ਕਵੀ ਕਹਿ ਰਿਹਾ ਹੈ ਕਿ ਜਿਹੜੀ ਚੀਜ਼, ਤਕਦੀਰ ਦਾ ਮੀਨਿੰਗ ਹੈ ਕਿਸਮਤ, ਤਕਦੀਰ ਹੈ ਕਿਸਮਤ, ਤਕਦੀਰ ਮਤਲਬ ਕਿਸਮਤ। ਤਦਬੀਰ ਲਿਆਵੇ ਕਿਵੇਂ, ਤਦਬੀਰ ਮਤਲਬ ਯਤਨ ਕੋਸ਼ਿਸ਼, ਤਕਦੀਰ ਯਾਨੀ ਕਿ ਕਿਸਮਤ। ਕਹਿੰਦੇ ਜਿਹੜੀ ਚੀਜ਼ ਕਿਸਮਤ ਇੱਕ ਵਾਰ ਸਾਡੇ ਕੋਲੋਂ ਖੋ ਕੇ ਚਲੀ ਜਾਂਦੀ ਹੈ, ਠੀਕ ਹੈ, ਕਿਸਮਤ ਨੇ ਸਾਡੇ ਹੱਥੋਂ ਚੀਜ਼ ਲੈ ਲਈ, ਲੱਖਾਂ ਕੋਸ਼ਿਸ਼ ਕਰ ਲਈਏ, ਯਤਨ ਕਰ ਲਈਏ, ਉਹ ਚੀਜ਼ ਸਾਨੂੰ ਵਾਪਿਸ ਨਹੀਂ ਆਉਂਦੀ। ਔਰ ਕਈ ਵਾਰ ਕਿਸੇ ਦੀ ਅਚਾਨਕ ਡੈਥ ਹੋ ਜਾਂਦੀ ਹੈ ਜਾਂ ਕੋਈ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ, ਜਾਂ ਬਹੁਤ ਕੀਮਤੀ ਚੀਜ਼ ਸਾਡੇ ਹੱਥੋਂ ਨਿਕਲ ਜਾਂਦੀ ਹੈ, ਚਾਹੇ ਅਸੀਂ ਬੜੀ ਕੋਸ਼ਿਸ਼ ਕਰ ਲਈਏ, ਠੀਕ ਹੈ, ਉਹ ਚੀਜ਼ ਵਾਪਿਸ ਨਹੀਂ ਮਿਲਦੀ। ਭਾਵ ਕਿ ਜਿਹੜੀ ਚੀਜ਼ ਕਿਸਮਤ ਖੋ ਕੇ ਲੈ ਜਾਂਦੀ ਸਾਡੇ ਕੋਲੋਂ, ਉਹ ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹ ਚੀਜ਼ ਸਾਨੂੰ ਮਿਲਦੀ ਨਹੀਂ। ਮਤਲਬ ਤਦਬੀਰ ਦਾ ਮੀਨਿੰਗ ਹੈ ਯਤਨ ਜਾਂ ਕੋਸ਼ਿਸ਼, ਤਕਦੀਰ ਹੈ ਕਿਸਮਤ। ਗੱਲਾਂ ਹਨ ਚਲੀਆਂ ਤਾਂ ਗੱਲ ਕਰਨੀ ਪੈ ਗਈ। ਗੱਲਾਂ ਹਨ ਚਲੀਆਂ ਦਾ ਮੀਨਿੰਗ ਹੈ, ਭਾਵ ਕਿ ਕਵੀ ਕਹਿ ਰਿਹਾ ਕਿ ਨਵੀਂ ਤੇ ਪੁਰਾਣੀ ਤਹਿਜ਼ੀਬ ਦੇ ਬਾਰੇ ਗੱਲਾਂ ਹੁਣ ਆਮ ਲੋਕ ਕਰ ਰਹੇ ਹਨ, ਠੀਕ ਹੈ। ਆਮ ਜਿਹੜੇ ਕੀ ਇਹ ਲੋਕਾਂ ਦੇ ਵਿੱਚ ਇਹ ਵਿਚਾਰ ਵਟਾਂਦਰਾ ਹੁੰਦਾ ਹੈ ਕਿ ਅੱਜ ਕੱਲ ਦੇ ਨੌਜਵਾਨ ਨਵੀਂ ਸਭਿਅਤਾ ਨੂੰ, ਪੱਛਮੀ ਕਲਚਰ ਨੂੰ ਅਪਣਾ ਰਹੇ ਹਨ। ਇਸ ਕਰਕੇ ਵੀ ਉਸਨੇ ਵੀ ਇਸ ਬਾਰੇ ਕਵਿਤਾ ਲਿਖੀ, ਠੀਕ ਹੈ। ਗੱਲਾਂ ਹਨ ਚੱਲੀਆਂ, ਭਾਵ ਕਿ ਇਸ ਬਾਰੇ ਹੁਣ ਆਮ ਚਰਚਾ ਛਿੜ ਗਈ ਹੈ ਨਵੇਂ ਤੇ ਪੁਰਾਣੀ ਸਭਿਅਤਾ ਬਾਰੇ, ਤਾਂ ਗੱਲ ਕਰਨੀ ਪੈ ਗਈ, ਤਾਂ ਕਵੀ ਨੂੰ ਵੀ ਇਸ ਬਾਰੇ ਉਹਨੇ ਕਵਿਤਾ ਲਿਖੀ ਹੈ। ਤਹਿਜ਼ੀਬ ਗਵਾਈ ਨਹੀਂ, ਅਸਾਂ ਅਕਲ ਗਵਾ ਲਈ। ਕਵੀ ਕੀ ਕਹਿ ਰਹੇ, ਅਸੀਂ ਆਪਣੀ ਤਹਿਜ਼ੀਬ ਨਹੀਂ ਗਵਾਈ, ਭਾਵ ਕਿ ਆਪਣੀ ਸਭਿਅਤਾ ਨਹੀਂ ਗਵਾਈ, ਆਪਣੀ ਸੰਸਕ੍ਰਿਤੀ ਨਹੀਂ ਗਵਾਈ, ਕੀ ਗਵਾ ਲਈ, ਆਪਣੀ ਅਕਲ ਯਾਨੀ ਕਿ ਆਪਣੀ ਮਤ ਬੁੱਧੀ ਗਵਾ ਲਈ ਹੈ, ਠੀਕ ਹੈ। ਤੁਸੀਂ ਨਵੇਂ ਵਿਚਾਰਾਂ ਨੂੰ ਅਪਣਾਓ, ਵੈਸਟਰਨ ਕਲਚਰ ਨੂੰ ਅਪਣਾਓ, ਪਰ ਆਪਣੇ ਦਿਮਾਗ ਤੋਂ ਤਾਂ ਕੰਮ ਲਓ, ਆਪਣੀ ਬੁੱਧੀ ਤੋਂ ਕੰਮ ਲਓ ਕਿ ਕਿਹੜੀ ਚੀਜ਼ ਠੀਕ ਹੈ ਤੇ ਕਿਹੜੀ ਚੀਜ਼ ਗਲਤ ਹੈ, ਠੀਕ ਹੈ। ਤਹਿਜ਼ੀਬ ਗਵਾਈ ਨਹੀਂ, ਕਵੀ ਕਹਿ ਰਿਹਾ ਕਿ ਅਸੀਂ ਆਪਣੀ ਸਭਿਅਤਾ ਕੇਵਲ ਨਹੀਂ ਗਵਾਈ, ਸਗੋਂ ਲੱਗਦਾ ਕਿ ਅਸੀਂ ਆਪਣੀ ਬੁੱਧੀ ਹੀ ਗਵਾ ਲਈ ਹੈ, ਸਮਝ ਹੀ ਗਵਾ ਬੈਠੇ ਹਾਂ। ਕਪਲਾ ਗਊ ਦੇ ਕੇ ਇੱਕ ਖੋਤੀ ਵਿਟਾ ਲਈ। ਕਪਲਾ ਗਊ ਦਾ ਮੀਨਿੰਗ ਹੈ ਜੋ ਮਨ ਚਾਹੇ ਪਦਾਰਥ ਦੇਵੇ। ਕਪਲਾ ਗਊ ਜੋ ਮਨ ਚਾਹੇ ਪਦਾਰਥ ਦੇਵੇ। ਕਪਲਾ ਗਊ ਇੱਕ ਸਿੰਪਲ ਹੈ, ਠੀਕ ਹੈ, ਪ੍ਰਤੀਕ ਹੈ। ਕਪਲਾ ਗਊ ਮੀਨਿੰਗ ਹੈ ਭਾਵ ਕਿ ਜੋ ਸਾਨੂੰ ਪੁਰਾਣੀ ਸਭਿਅਤਾ, ਕਹਿੰਦੇ ਪੁਰਾਣੀ ਸਭਿਅਤਾ ਕਪਲਾ ਗਊ ਦੇ ਸਮਾਨ ਸੀ। ਪੁਰਾਣੀ ਸਭਿਅਤਾ ਕਿਹਦੇ ਸਮਾਨ ਸੀ? ਕਪਲਾ ਗਊ ਦੇ ਸਮਾਨ ਸੀ। ਜੋ ਅਸੀਂ ਚਾਹੁੰਦੇ ਸੀ ਸਾਨੂੰ ਉਹ ਮਿਲਦਾ ਸੀ, ਠੀਕ ਹੈ, ਜੋ ਸਾਡੀ ਇੱਛਾ ਹੁੰਦੀ ਸੀ, ਜੋ ਅਸੀਂ ਚਾਹੁੰਦੇ ਸੀ ਉਹ ਮਿਲਦਾ ਸੀ। ਪਰ ਅਸੀਂ ਨਵੀਂ ਸਭਿਅਤਾ ਨੂੰ ਅਪਣਾ ਕੇ ਅਸੀਂ ਖੋਤੀ ਲੈ ਲਈ ਹੈ, ਭਾਵ ਵਟਾਵ ਹੈ ਨਾ, ਉਹਦੇ ਬਦਲੇ ਲੈਣਾ, ਵਟਾ ਦਾ ਮੀਨਿੰਗ ਉਹਦੇ ਬਦਲੇ ਤੇ ਐਕਸਚੇਂਜ, ਠੀਕ ਹੈ, ਉਹਦੇ ਬਦਲੇ ਭਾਵ ਕਿ ਅਸੀਂ ਖੋਤੀ ਲੈ ਲਈ ਜਿਹਦਾ ਕੋਈ ਕੰਮ ਨਹੀਂ। ਆਪਾਂ ਕਹਿੰਦੇ ਭਾਵ ਜਿਹੜਾ ਅਨਪੜ੍ਹ ਹੁੰਦੇ ਖੋਤੇ ਦੇ ਸਮਾਨ ਹੁੰਦੇ, ਜਿਹਨੂੰ ਕੋਈ ਨੌਲੇਜ ਹੀ ਨਹੀਂ ਹੈ, ਜਿਹਦਾ ਬਿਨਾਂ ਸੋਚੇ ਸਮਝੇ ਗੱਲ ਕਰੇ ਖੋਤੇ ਦੇ ਸਮਾਨ ਹੈ। ਜੇ ਪੜ੍ਹਿਆ ਲਿਖਿਆ ਇਨਸਾਨ ਵੀ ਜੇ ਬਿਨਾਂ ਸੋਚੇ ਸਮਝੇ ਗੱਲ ਕਰੇ, ਆਪਾਂ ਕਹਿੰਦੇ ਖੋਤੇ ਦੇ ਸਮਾਨ ਹੈ, ਜਿਹਨੂੰ ਕੋਈ ਅਕਲ ਨਹੀਂ ਹੁੰਦੀ। ਕਵੀ ਕੀ ਕਹਿ ਰਿਹਾ ਕਿ ਅਸੀਂ ਜਿਹੜੀ ਪੁਰਾਣੀ ਸਭਿਅਤਾ ਭਾਵ ਕਿ ਕਪਲਾ ਗਊ ਦੇ ਸਮਾਨ ਸੀ, ਜੋ ਅਸੀਂ ਚਾਹੁੰਦੇ ਸੀ ਸਾਨੂੰ ਉਹਦਾ ਮਿਲਦਾ ਸੀ, ਪਰ ਉਹਦੀ ਥਾਂ ਤੇ ਅਸੀਂ ਕੀ ਹੈ ਖੋਤੀ ਲੈ ਲਈਏ, ਭਾਵ ਕਿ ਜਿਹਨੂੰ ਕੋਈ ਅਕਲ ਨਹੀਂ, ਜਿਹਨੂੰ ਕੋਈ ਤਮੀਜ਼ ਨਹੀਂ ਹੈ। ਯਾਨੀ ਕਿ ਪੁਰਾਣੀ ਸਭਿਅਤਾ ਨੂੰ ਕਪਲਾ ਗਊ ਕਿਹਾ ਤੇ ਨਵੀਂ ਸਭਿਅਤਾ ਖੋਤੀ ਮਤਲਬ ਜਿਹਨੂੰ ਕੋਈ ਅਕਲ ਨਹੀਂ ਹੈ। ਦੁੱਧ ਪੀਣੋ ਰਹਿ ਗਏ, ਦੁੱਧ ਪੀਣੋ ਰਹਿ ਗਏ ਲਿਦ ਝੋਲੀ ਪਾਲੀ। ਭਾਵ ਕਿ ਪੁਰਾਣੇ ਸਮੇਂ ਦੇ ਵਿੱਚ ਲੋਕੀ ਦੁੱਧ, ਦਹੀਂ, ਲੱਸੀ, ਮੱਖਣ, ਘਿਓ ਅਜਿਹੀਆਂ ਚੀਜ਼ਾਂ ਖਾਂਦੇ ਸਨ ਤੇ ਤਕੜੇ ਰਹਿੰਦੇ ਸਨ, ਸਿਹਤਮੰਦ ਰਹਿੰਦੇ ਸਨ, ਮਿਹਨਤ ਕਰਦੇ ਸਨ। ਦੁੱਧ ਪੀਣੋ ਰਹਿ ਗਏ, ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਕਿ ਦੁੱਧ ਪੀਣਾ ਹੀ ਛੱਡ ਗਏ ਹਨ,
ਪਾਕੀ ਹੈਲਦੀ ਫੂਡ ਖਾਣਾ ਹੀ ਛੱਡ ਗਏ ਹਨ ਲੀਤ ਝੋਲੀ ਪਾਵੀ ਉਹਦੇ ਬਦਲੇ ਅਸੀਂ ਕੀ ਖਾ ਰਹੇ ਹਾਂ ਲੀਤ ਖਾ ਰਹੇ ਹਾਂ ਘਟੀਆਂ ਚੀਜ਼ਾਂ ਖਾ ਰਹੇ ਹਾਂ ਜਿਹੜੀਆਂ ਸਾਡੇ ਸਰੀਰ ਨੂੰ ਅੰਦਰੋਂ ਗਾਲ ਰਹੀਆਂ ਹਨ ਸਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲਗਾ ਰਹੀਆਂ ਹਨ ਠੀਕ ਹੈ ਦੁੱਧ ਪੀਣੋਂ ਹਟ ਕੇ ਨਵੀਂ ਸਭਿਅਤਾ ਨੂੰ ਬਣਾ ਕੇ ਲੋਕੀ ਕੀ ਹੈ ਦੁੱਧ ਪੀਣੇ ਹਟ ਗਏ ਹਨ ਠੀਕ ਹੈ ਜਿਸ ਨਾਲ ਸਾਡੀ ਸਿਹਤ ਬਣੀ ਰਹਿੰਦੀ ਸੀ ਜੋਰੀ ਥਾਂ ਤੇ ਲੀਤ ਝੋਲੀ ਪਾਣੀ ਪਾ ਕੇ ਜਿਹੜੀਆਂ ਚੀਜ਼ਾਂ ਖਾ ਰਹੇ ਹਨ ਜਿਸ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ ਹਨ ਕੀ ਲਈ ਤਹਿਜ਼ੀਬ ਨਵੀਂ ਗੱਲ ਜ਼ਹਿਮਤ ਪਾ ਲਈ ਜ਼ਹਿਮਤ ਦਾ ਮੀਨਿੰਗ ਹੈ ਮੁਸੀਬਤ ਜ਼ਹਿਮਤ ਮਤਲਬ ਮੁਸੀਬਤ ਕੀ ਲਈ ਤਹਿਜ਼ੀਬ ਨਵੀਂ ਕਵੀ ਕਹਿ ਰਹੇ ਕਿ ਜਦੋਂ ਦੀ ਅਸੀਂ ਨਵੀਂ ਸਭਿਅਤਾ ਨੂੰ ਕੀ ਅਪਣਾਇਆ ਹੈ ਕਿ ਆਪਣੇ ਗੱਲ ਮੁਸੀਬਤ ਹੀ ਪਾ ਲਈ ਹੈ ਆਪਣੇ ਗੱਲ ਜ਼ਹਿਮਤ ਪਾ ਲਈ ਪਾ ਕੇ ਮੁਸੀਬਤ ਹੀ ਪਾਈ ਬੈਠੇ ਆ ਜੋ ਅਸੀਂ ਵੈਸਟਰਨ ਕਲਚਰ ਨੂੰ ਬਣਾ ਰਿਹਾ ਹੈ ਪੱਛਮੀ ਸਭਿਅਤਾ ਨੂੰ ਪਾ ਰਿਹਾ ਹੈ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਆਪਣੇ ਗੱਲ ਇੱਕ ਬਹੁਤ ਵੱਡੀ ਮੁਸੀਬਤ ਜਿਹੜੀ ਕਿ ਜ਼ਹਿਮਤ ਪਾ ਲਈ ਹੈ ਜੇ ਇਹ ਵੀ ਕਹਿ ਦਈਏ ਮਾਸਾ ਦੇ ਝੂਠ ਕੋਈ ਕਹਿੰਦੇ ਜੇ ਅਸੀਂ ਇਹ ਗੱਲ ਕਹਿ ਦਈਏ ਬਿਲਕੁਲ ਵੀ ਝੂਠ ਨਹੀਂ ਹੋਏਗੀ ਕਿਹੜੀ ਗੱਲ ਸੁਣੋ ਰਿਸ਼ੀਆ ਦੇ ਚੌਂਕੇ ਵਿੱਚ ਪੱਛਮ ਦੀ ਜੂੜ ਪਾਲੇ ਪਾ ਕੇ ਭਾਰਤ ਦੀ ਧਰਤੀ ਸੀ ਉਹ ਰਿਸ਼ੀਆ ਮੁਨੀਆ ਅਵਤਾਰਾਂ ਦੀ ਧਰਤੀ ਸੀ ਭਾਰਤ ਦੀ ਧਰਤੀ ਪੁਰਾਣੀ ਸਭਿਅਤਾ ਦੀ ਧਰਤੀ ਕਿਉਂ ਸੀ ਰਿਸ਼ੀਆ ਮੁਨੀਆ ਅਵਤਾਰਾਂ ਗੁਰੂਆਂ ਦੀ ਧਰਤੀ ਸੀ ਜਿੱਥੇ ਹਮੇਸ਼ਾ ਸੱਚ ਤੇ ਸੁੱਚ ਹੁੰਦਾ ਸੀ ਅਵਤਾਰਾਂ ਦੇ ਨਾਲ ਜਨਮ ਦਾ ਪਰਮਾਤਮਾ ਸਿੱਖਿਆ ਰਿਸ਼ੀਆ ਮੁਨੀਆ ਅਵਤਾਰਾਂ ਦੀ ਧਰਤੀ ਸੀ ਜਦੋਂ ਸੱਚ ਹੁੰਦਾ ਸੀ ਸੁੱਚ ਹੁੰਦਾ ਸੀ ਪਰ ਉਹਦੇ ਬਦਲੇ ਅਸੀਂ ਕੀ ਪਾ ਲਈ ਆਪਣੀ ਝੋਲੀ ਵਿੱਚ ਝੂਠ ਪਾ ਲਈ ਹੈ ਇਹ ਭਾਵ ਕਿ ਪਹਿਲੇ ਸਮੇਂ ਦੇ ਘਰਾਂ ਦੇ ਸੱਚ ਹੁੰਦਾ ਸੀ ਸੁੱਚ ਹੁੰਦੀ ਸੀ ਸੁੱਚ ਵਰਤੀ ਜਾਂਦੀ ਸੀ ਇਹ ਖਾਣਾ ਸੁੱਚਾ ਹੁੰਦਾ ਸੀ ਪਰ ਅੱਜ ਕੱਲ੍ਹ ਦਾ ਬਾਹਰ ਜਦੋਂ ਵੀ ਖਾਣੇ ਪਤਾ ਹੈ ਕਿਸਾ ਰੰਗ ਲਗਾ ਰਹੇ ਇਹ ਭਾਵ ਕਿ ਅਸੀਂ ਆਪਣੀ ਜਿਹੜੀ ਕੀ ਹੈ ਚੌਂਕੇ ਦੇ ਚੌਂਕੇ ਉੱਪਰ ਰਸੋਈ ਦੇ ਵਿੱਚ ਚੌਂਕਾਂ ਉੱਪਰ ਰਸੋਈ ਕਿ ਅਸੀਂ ਆਪਣੀ ਰਸੋਈ ਦੇ ਵਿੱਚ ਹੁਣ ਆਪਾਂ ਝੂਠ ਨਹੀਂ ਵਰਤ ਰਹੇ ਹਾਂ ਆਈ ਰੱਬ ਲੈ ਲਈ ਆਈ ਅੱਗ ਲੈ ਲਈ ਆਕੇ ਘਰ ਪਾ ਕੇ ਬੈਠ ਗਈ ਆਈ ਅੱਗ ਲੈਣੀ ਆਜ਼ਾਦੀ ਤੋਂ ਪਹਿਲਾਂ ਉਹਨੇ ਅੰਗਰੇਜ਼ਾਂ ਦੀ ਗੱਲ ਕੀਤੀ ਕਿਉਂਕਿ ਪ੍ਰਤੀਬਿੰਬ ਸਮੇਂ ਅੰਗਰੇਜ਼ਾਂ ਨੇ ਨਾ ਆਈ ਅੱਗ ਲੈ ਲਈ ਕਵੀ ਕਹਿ ਰਿਹਾ ਕਿ ਅੰਗਰੇਜ਼ ਭਾਰਤ ਵਿੱਚ ਅੱਗ ਲੈ ਲਈ ਆਏ ਸਨ ਬਾਕੀ ਬਿਜ਼ਨਸ ਕਰਨ ਲਈ ਸਾਰਾ ਕੁਝ ਸਾਡਾ ਲੈ ਲਈ ਆਏ ਸਨ ਆਪੇ ਘਰ ਪਾ ਕੇ ਬੈਠ ਘਰ ਪਾਣਾ ਮਤਲਬ ਉੱਥੇ ਸਦਾ ਲਈ ਡੇਰਾ ਲਾ ਕੇ ਬੈਠ ਜਾਣਾ ਸੁਭਾਵਦਾ ਹੈ ਘਰ ਪਾਣਾ ਮਤਲਬ ਡੇਰਾ ਲਾ ਕੇ ਬੈਠ ਜਾਣਾ ਠੀਕ ਹੈ ਅੰਗਰੇਜ਼ ਭਾਰਤ ਵਿੱਚ ਕੰਮ ਕਰਨ ਲਈ ਆਏ ਸਨ ਠੀਕ ਹੈ ਸਾਰਾ ਜਿਹੜਾ ਭਾਰਤ ਦਾ ਜੋ ਵੀ ਸੀ ਸਾਰਾ ਬਿਜ਼ਨਸ ਠੀਕ ਹੈ ਆਪਣਾ ਸਾਰਾ ਕੁਝ ਆਪਣੇ ਲੁੱਟਣ ਲਈ ਆਏ ਸਨ ਪਰ ਇਸ ਦਾ ਲੱਗਦਾ ਹੈ ਕਿ ਚਾਹੇ ਭਾਰਤ ਆਜ਼ਾਦ ਵੀ ਹੋ ਚੁੱਕਾ ਹੈ ਪਰ ਫਿਰ ਵੀ ਇਸ ਦਾ ਲੱਗਦਾ ਹੈ ਕਿ ਉਹ ਡੇਰਾ ਪਾ ਕੇ ਬੈਠ ਗਏ ਭਾਵ ਕਿ ਅਸੀਂ ਅੱਜ ਵੀ ਆਜ਼ਾਦ ਹੋਣ ਤੋਂ ਬਾਅਦ ਵੀ ਅਸੀਂ ਉਹਨਾਂ ਦੀ ਸਭਿਅਤਾ ਨੂੰ ਉਹਨਾਂ ਦੇ ਕਲਚਰ ਨੂੰ ਬਣਾ ਲਿਆ ਹੈ ਪੱਛਮੀ ਸਭਿਅਤਾ ਨੂੰ ਚਾਹੇ ਉਹ ਚਲੇ ਵੀ ਗਏ ਹਨ ਇਸ ਦਾ ਲੱਗਦਾ ਹੈ ਕਿ ਸਾਡੇ ਘਰਾਂ ਵਿੱਚ ਡੇਰਾ ਲਾ ਕੇ ਬੈਠ ਗਏ ਹਰ ਕੰਮ ਅਸੀਂ ਪੱਛਮੀ ਸਭਿਅਤਾ ਦੇ ਅਕੋਰਡਿੰਗ ਕਰ ਰਹੇ ਭਾਰਤ ਦਾ ਸਾਊਂ ਹੁੰਦਾ ਸਭ ਜਿੰਦਗੀ ਖਾ ਗਈ ਕਿਹੜੇ ਭਾਰਤ ਦੇ ਲੋਕ ਸੀ ਪਹਿਲਾਂ ਬਹੁਤ ਸ਼ਰੀਫ ਸਨ ਬੇਨਤੀ ਸਨ ਵੱਡਿਆਂ ਦੀ ਰਿਸਪੈਕਟ ਕਰਦੇ ਸਨ ਲੋੜ ਰਹਿੰਦੇ ਮਦਦ ਕਰਦੇ ਸਨ ਕਦੇ ਕਿਸੇ ਨਾਲ ਗਲਤ ਨਹੀਂ ਬੋਲਦੇ ਸਨ ਸਾਊ ਸਨ ਠੀਕ ਹੈ ਸਾਊ ਹੁੰਦਾ ਬਹੁਤ ਸ਼ਰੀਫ ਸਨ ਕਦੇ ਵੱਡਿਆਂ ਦਾ ਵਿਰਾਦਾ ਨਾ ਕਰਨਾ ਅਲੱਗ ਕਰਨਾ ਬੋਲਾ ਇਸ ਦਾ ਲੱਗਦਾ ਹੈ ਕਿ ਅਸੀਂ ਨਵੀਂ ਸਭਿਅਤਾ ਨੂੰ ਅਪਣਾ ਕੇ ਆਪਣਾ ਸਾਊ ਗੁਣਾ ਹੀ ਵੇਚ ਛੱਡਿਆ ਹੈ ਆਪਣਾ ਸਾਊ ਗੁਣਾ ਸ਼ਰਾਫਤ ਦੀ ਥਾਂ ਛੱਡੀ ਹੈ ਭਾਵ ਕਿ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਵੱਡਿਆਂ ਦੀ ਜਿਹੜੀ ਕੀ ਹੈ ਇੱਜ਼ਤ ਕਰਨਾ ਹੀ ਭੁੱਲ ਗਏ ਹਨ ਗੱਲ ਗੱਲ ਤੇ ਲੜਾਈ ਝਗੜਾ ਕਰਦੇ ਹਨ ਨੈਕਸਟ ਹੈ ਜੋ ਅੱਜ ਤੱਕ ਘਰ ਪਾਣਾ ਡੇਰਾ ਲਾ ਕੇ ਬਹਿਣਾ ਅੱਗ ਜਿਹੜੀ ਕਿ ਲੈਣ ਲਈ ਬੜਾ ਸਪਿੰਜਸ ਕਰ ਲਿਆ ਬੇਟਾ ਆਪਾਂ ਨਵੀਂ ਤੇ ਪੁਰਾਣੀ ਸਭਿਅਤਾ ਦੀ ਗੱਲ ਕਰ
ਪੰਜਵੀਂ ਕਲਚਰ ਦੇ ਬਾਰੇ ਕਹਿ ਰਹੇ ਨਾ ਸੀ जो आर्टिक नहीं आखी वो आखी जारी है। कवि की कह रहे कि जेड़ी गल आज तक नहीं आखी गई, कवि कह रहे कि जेड़ी गल आज तक नहीं कही गई वो आज उन्हें कह रही है। वो दुख सी बरकत दा ए फुटदा पानी, हुण हर एक लाइन दे विच कंपैरिजन और तुत्ता पानी से पहले समय दे विच पुराणी सभ्यता दे विच लोकां दी रसोई दे विच बरकत हुंदी सी, भाव कि जे घर कोई चार मेंबर भी आ जांदे सन कि ओह समान खतम नहीं हुंदा सी। बरकत दा मीनिंग है जिहड़ा कि चाहे घर कोई भी आ जाए खतम ना, ठीक है, समान दा खतम होणा ਉਹ ਬਰਕਤ ਦਾ ਪਾਣੀ ਸੀ। ਨਾ ਪੁਰਾਣੀ ਸਭਿਅਤਾ ਦੇ ਘਰਾਂ ਦੇ ਵਿੱਚ ਬਰਕਤ ਸੀ, ਬਰਕਤ ਦਾ ਦੁੱਧ ਸੀ ਜੋ ਕਦੀ ਪਤਾ ਨਹੀਂ ਹੁੰਦਾ ਸੀ। ਇਹ ਫੁੱਟ ਦਾ ਪਾਣੀ ਨਵੀਂ ਸਭਿਅਤਾ ਹੈ, ਉਹ ਕੀ ਫੁੱਟ ਹੈ, ਲੜਾਈ ਝਗੜਾ ਇੱਕ ਦੂਜੇ ਦੇ ਵਿੱਚ ਲੜਾਈ ਝਗੜਾ ਕਰਵਾ ਰਹੀ ਹੈ, ਫੁੱਟ ਪਵਾ ਰਹੀ ਹੈ, ਭਰਾ ਭਰਾ ਦਾ ਵੈਰੀ ਹੋ ਰਿਹਾ ਹੈ। ਉਹ ਜੀਵਨ ਦਿੱਤੀ ਸੀ, ਇਹ ਜੀਵਨ ਲੈਂਦੀ ਹੈ। ਪੁਰਾਣੀ ਸਭਿਅਤਾ ਕੀ ਸੀ, ਜੀਵਨ ਦਿੰਦੀ ਸੀ, जीवन ले रही है जाते हैं, चाहे वो ठीक है चाहे वो गलत है। और वो
वीर बनाती सी ए वीर लड़ाती है। पुरानी सभ्यता है लोग संस्कृति सानू ऐ सिखाती सी कि जेड़ा की है जे एक भरा रुस जांदा सी तां दूसरा भार तब तक रोटी नहीं खांदा सी जब तक ओदा भरा या भैण जेड़ा की मान नहीं जांदे सा बाकी उहने भैण जां भरा नूं बना नहीं लैंदे सा। ए पुरानी सभ्यता लोग संस्कृति गुजर की भरा भरा नूं कदे लड़ना नहीं चाहिदा जे लड़ाई हो भी गई है ते इक भरा दूसरे नूं बना लवे। पर अजकल जे कल्चर दे लोग है नवी सभ्यता लोग है वो भरा भरा नूं की कर रहे हैं लड़ा रहे हैं। क्यों लड़ा रहे हैं? सिर्फ पैसे पिछे दौलत पिछे। नेक्स्ट है और छावे सुखी सी सुखने पाती है छावे का मीनिंग आप कह रहे मां जी की ठंडी छाव होंगी है भाव जो कोई दुख मुसीबत जो पुत्र होंगे या बच्चा होंगे मां तत्ती जवाब ही लगन बाकी कोई मुसीबत आ नहीं दी। और छावे सुनती थी भाव की पुरानी सभ्यता लोग सी हमेशा लोगों को मुसीबत तो बचाती सी छावे सुनना भाव की मुसीबत तो बचाना बचाओ का रस्ता दिखाना एक तुप्पे पाती है मतलब एक नवी सभ्यता लोग है एक दूसरे को जो है आप कह सकते मतलब जो आप कह रहे हो मुसीबत तो बचाती है मुसीबत के बीच फसाती है एक मेंबर पुराने समय घर का एक जी खादा सी ठीक है ते बाकी मेंबर बड़े बढ़िया तरीके खाते रोटी अच्छा जीवन जीते पर अजकल के समय दे विच ते एक फैमिली ने दो या तीन मेंबर कमाते हैं फिर भी अपने बच्चियां दी जिहड़ी कि लोड़ां नूं पूरियां नहीं कर पांदे। पहले किसी एक कमांदा सी सारे खांदे सी बाकी पुराने समय दे लोकां दी इन्नी लोड़ां नहीं सन ठीक है इस करके एक मेंबर कमांदा सी ते सारे वधिया तरीके नाल खांदे सन पर अजकल के समय दे विच सारे मेंबर भी कमा रहे तभी जिहड़ा की है लोड़ा पूरिया नहीं होंदी क्योंकि साडिया लोड़ा ही बहुत ज्यादा वध गई ते दूसरी महंगाई वध गई है। नेक्स्ट है सी समय आजादी दे ढोले गांदा सी पहले समय दे विच जदों देश आजाद होया पहले समय दे विच है ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਉਹਦੇ ਲੋਕ ਢੋਲੇ ਗਾਉਂਦੇ ਸਨ ਭਾਵ ਕਿ ਗੀਤ ਗਾਉਂਦੇ ਸਨ ਖੁਸ਼ੀਆਂ ਦੇ ਗੀਤ। ਜਦੋਂ ਭਾਰਤ ਆਜ਼ਾਦ ਹੋਇਆ ਸੀ ਆਜ਼ਾਦੀ ਦੇ ਸਮੇਂ ਲੋਕ ਢੋਲੇ ਗਾਉਂਦੇ ਸਨ ਭਾਵ ਕਿ ਖੁਸ਼ੀ ਦੇ ਗੀਤ ਗਾਉਂਦੇ ਸਨ ਢੋਲੇ ਗਾਣਾ ਖੁਸ਼ੀ ਦੇ ਗੀਤ ਗਾਣਾ ਜਦੋਂ ਦੇਸ਼ ਆਜ਼ਾਦ ਹੋਇਆ ਸੀ। नेक्स्ट है इस विच मर मर के भी पर पेट ना भरदे ने भाव कि अजकल दे समय विच चाहे इंसान सवेर तो लैके शाम तक मेहनत करदा रहे मरदा रहे पर फिर भी उना दे ढिड नहीं भरदे भाव कि उना नू दो वक्त दी मजदूरां नू रोटी नसीब नहीं हुंदी होके दिन रात भरन पर पेट ना भरदे दिन रात ਉਹ ਰੋਂਦੇ ਹਨ ਮਿਹਨਤ ਕਰਦੇ ਹਨ ਰੋਂਦੇ ਹਨ ਰੋਣਾ ਦਿਨ ਰਾਤ ਉਹ ਰੋਂਦੇ ਹਨ ਮਿਹਨਤ ਕਰਦੇ ਹਨ ਪਰ ਫਿਰ ਵੀ ਉਹਨਾਂ ਦੇ ਪੇਟ ਨਹੀਂ ਭਰਦੇ ਕੀਤੀ ਦੀ ਛਾਤੀ ਤੇ ਇਹ ਮੂੰਹ ਪਈ ਦਲਦੀ ਹੈ ਮੇਹਨਤ ਕਰਦੇ ਬਾਵਜੂਦ ਵੀ ਉਹਨਾਂ ਨੂੰ ਕੁਛ ਵੀ ਨਸੀਬ ਨਹੀਂ ਹੁੰਦਾ।
रास्ता मिली गए खून ईसिया का मिली गए कमजोर हो ईसिया मतलब कमजोर रास्ता मिली गए खून ईसिया का मिली गए कमजोर ईसिया रक्त मतलब खून गुप्त लिखे हुए सरमाएदार बेटा होंगे ओ अमीर लोग होंगे जेड़े गरीबा कोलो मजदूरा कोलो काम का करवा लेते हैं पर उन्होंने बदले ओनी मजदूरी नहीं थी बिना ओना हक में सरमाएदार अमीर लोग होंगे जेड़े गरीबा का हक पा लेते हैं ठीक है। गोकर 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 मिली सरमाए